हेलो गाइस, माय नेम इज़ अ गुरप्रीत कौर एंड आई एम अ आईएलटीएस ट्रेनर इन अ स्पार्क एजुकेशन. इन द लास्ट वीडियो वी डिस्कस्ड अबाउट आर फिलप्स, सो नाउ वी स्टार्ट विद द न्यू टाइप्स अबाउट हेडिंग मैचिंग्स. सो लेट्स स्टार्ट. सो फर्स्टली वी हैव टू रीड अ लिस्ट ऑफ हेडिंग्स एंड ऑल्सो फाइंड आउट द एग्जैक्ट मीनिंग ऑफ द फर्स्ट टाइप. सो स्टार्ट. The productive outcomes that may result from the boredom means productive means positive, outcome means the result. भी जेड़े result आते ने boredom के उत्तों. boredom की होंगी है जो आप boringness feel कर लग जाने. next हैगा what teacher can do to prevent the boredom. कहते teachers की कर सकते ने prevent होंगे रोकथाम. भी बोर्डम नू रोकण लई टीचर्स की कर सकते ने आ न्यू एक्सप्लेनेशन. एक नवी एक्सप्लेनेशन ते न्यू क्योर. क्योर मींस हुंदा एक तरह का इलाज. ठीक है जी. नैक्सट हैगा प्रॉब्लम विद द साइंटिफिक अप्रोच टू द बोर्डम. कहिंदे प्रॉब्लम्स क्रिएट हुई जदों साइंटिफिक थ्रू दे आपां करन लग गए बोर्डम दे उत्ते डिफाइन. नैक्सट हैगा पोटेंशियल डेंजर अराइज फ्रॉम आ बोर्डम. पोटेंशियल हुंदा मीनस डेंजर हुंदा खतरे. भी जिहड़े खतरे अराइज होंदे आ बोर्डम उत्तों. नैक्सट हैगा क्रिएटिंग अ सिस्टम ऑफ आ क्लासीफिकेशन फॉर आ फीलिंग ऑफ आ बोर्डम. आपां क्रिएट करना भी आपां किहड़ियां किहड़ियां क्लासेस मतलब क्लासीफिकेशन ने बोर्डम दियां मीनस अलग अलग टाइप्स. ठीक है जी. नैक्सट हैगा एज ग्रुप मोस्ट अफेक्टड बाय द बोर्डम. भी एक एज ग्रुप जिवें कि हो गया 9 to 25 टीन एजर्स अडल्ट भी जिहड़े सब तो ज़्यादा प्रभावित होंदे आ बोर्डम के द्वारा. नैक्सट हैगा आइडेंटिफाई दोज मोस्ट अफेक्टड बाय आ बोर्डम. आइडेंटिफाई करना जिहड़े सब तो ज़्यादा अफेक्टड होंदे आ बोर्डम के थ्रू मीनस एक तरह की कैटागरी है ना. इहदे विच इदां नहीं हुंदा वी आपां ने सारा पूरा पैसेज ही पढ़ना हुंदा. फस्ट थ्री लाइनस प्रॉपर पढ़ो, उन्हां दा अंडरसटैंडिंग कढ़ो. नहीं जे तुहानूं नहीं समझ आया तां लास्ट 3 to 4 लाइनस पढ़ लो, तुहानूं आंसर मिल जूगा. लैट स्टार्ट विद द ए. कहिंदे वी ऑल नो हाउ इट आ फील. कहिंदे सानूं पता भी किद्दां फील करदे आ. इट इज़ अ इम्पॉसिबल टू कीप योर माइंड ऑन एनीथिंग. भी बहुत औखा है अपना माइंड एक चीज़ उपर जां किसी भी चीज़ उपर रखना. टाइम स्ट्रैच आउट. भी टाइम तो लंघता रहिंदा. ऑल द थिंग्स यू कुड डू सीम इक्वली अनलाइकली टू मेक यू अ फील बैटर. कहिंदे तुसीं कुछ भी कर सकते हो जिहदे नाल तुहानूं किते ना किते कुछ बैटर फील होवे. बट डिफाइनिंग अ बोर्डम. भी आपां हुण बोर्डम नूं जदों बट हुंदा पर डिफाइन करदे आ बोर्डम नूं. सो इट कैन बी अ स्टडीड. कहिंदे स्टडी कीती कर सकदे सी. कित्थे कर सकदे? लैब. हुण लैब किहड़ा वर्ड आपां रिजैम्बल करदे आ? साइंस. साइंटिस्ट नाल रिजैम्बल करदा है वर्ड. हैज़ प्रूव द डिफिकल्ट. कहिंदे जदों लैब दे विच आपां स्टडी करदे सी तां इहनूं ना प्रूव करना डिफिकल्ट हो गया सी. किहनूं जी? बोर्डम नूं. सो अपना आंसर की आऊगा? देखो जी, प्रॉब्लम विद द साइंटिफिक अप्रोच टू आ बोर्डम. सो आंसर इज़ आ 4. हुण नैक्सट पढ़ते हैं. कहिंदे बाय आसकिंग आ पीपल अबाउट द एक्सपीरियंस ऑफ आ बोर्डम. कहिंदे जदों आपां लोकां नूं पुछदे आ की एक्सपीरियंस ने उहनां दे बोर्डम दे. थॉम्स एंड हिज टीम एट अ यूनिवर्सिटी इन द जर्मनी हैड रीसेंटली आइडेंटिफाइड द 5 डिस्टिंक टाइप्स. 5 टाइप्स की बारे गल कर रहे हैं है ना. हुण तो दैट मीन अपनों टाइप्स ही मिलेगी. हुण कहड़ियां कहड़ियां टाइप्स दस्सी उन्होंने? इनडिफरेंट, कैलीब्रेटिंग, सर्चिंग, रिएक्टेंट ते एपथेटिक. मीनस उन्होंने 5 टाइप्स की गल की हुई, उन्होंने डिफाइन किया हुआ जेडे थॉम्स ने. सो आंसर की आऊगा अपनी? क्लासीफिकेशन फॉर आ फीलिंग ऑफ आ बोर्डम. सो आंसर की आजू? 6. नैक्सट कहिंदे साइकोलॉजिस्ट सैंडी मान एट द यूनिवर्सिटी ऑफ द सेंट्रल यूके गोज़ फरदर. भी जिहड़ी मतलब साइकोलॉजिस्ट आ सैंडी मान, उन्हें अगे फरदर रिसर्च की. कहिंदे ऑल इमोशनस आर देयर फॉर अ रीज़न. वो कहिंदे भी जिन्ने भी इमोशनस होंदे आ उन्हां दा कोई ना कोई रीज़न हुंदा, जिवें तुसीं इनकलूड कर लो बोर्डम. कहिंदे शी से मान हैज़ फाउंड दैट बीइंग अ बोर्ड मेक अस अ मोर क्रिएटिव. कहिंदे जदों आपां उन्हें फाइंड आउट किया भी जदों आपां बोरिंग फील करते हैं तो वह सानूं की बना दिंदी है? मोर क्रिएटिव. तो दैट मीन कि क्रिएटिव तदे हुंदे आ जदों अपने पॉजिटिव रिजल्ट्स आउंदे आ, है ना. सो अपना आंसर की आऊगा? फस्ट अ प्रोडक्टिव आउटकम दैट मे रिजल्ट फ्रॉम अ बोर्ड. ठीक है जी. नैक्सट बी
ਕਹਿੰਦੇ ਸਾਈਕੋਲੋਜਿਸਟ ਜੌਨ ਯੋਰਕ ਯੂਨੀਵਰਸਿਟੀ ਇਨ ਦਾ ਟੋਰਾਂਟੋ ਇਜ਼ ਨੋਟ ਕਨਵਿੰਸਡ, ਕਹਿੰਦੇ ਜਿਹੜਾ ਸੈਂਡੀ ਮਾਨ ਨੇ ਆਈਡੀਆ ਦਿੱਤਾ ਉਹਦੇ ਨਾਲ ਉਹ ਪ੍ਰਭਾਵਿਤ ਨਹੀਂ ਹੋਇਆ, ਮੀਨਜ਼ ਹੈ ਨਾ ਕਹਿੰਦੇ ਇਫ ਯੂ ਆਰ ਇਨ ਦਾ ਸਟੇਟ ਆਫ ਆ ਮਾਈਂਡ ਵੰਡਰਿੰਗ ਯੂ ਆਰ ਨੋਟ ਆ ਬੋਰਡ, ਕਹਿੰਦੇ ਤੁਹਾਡਾ ਮਾਈਂਡ ਹੈ ਨਾ ਘੁੰਮਦਾ ਰਹਿੰਦਾ ਵੀ ਤੁਸੀਂ ਉਹਦਾ ਮਤਲਬ ਇਹ ਨਹੀਂ ਤੁਸੀਂ ਬੋਰਿੰਗ ਫੀਲ ਕਰਦੇ ਹੋ। ਉਸਦੇ ਵਿਊ ਦੇ ਅਨੁਸਾਰ ਉਹਨੇ ਡੈਫੀਨੇਸ਼ਨ ਦਿੱਤੀ ਆ, ਕਹਿੰਦੇ ਬੋਰਡਮ ਇਜ਼ ਆ ਅਨਡਿਜ਼ਾਇਰੇਬਲ ਸਟੇਟ, ਵੀ ਇੱਦਾਂ ਦੀ ਸਟੇਟ ਆ ਵੀ ਜਿਹੜੀ ਅਨਡਿਜ਼ਾਇਰੇਬਲ ਹੁੰਦੀ ਆ, ਕਹਿੰਦੇ ਦੈਟ ਡਜ਼ ਨੋਟ ਨਸੈਸਰੀ ਮੀਨ ਦੈਟ ਇਟ ਇਜ਼ ਨੋਟ ਆ ਅਡੈਪਟਿਵ, ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਉਸ ਚੀਜ਼ ਨੂੰ ਅਡੈਪਟ ਨਹੀਂ ਕਰ ਸਕਦੇ ਹੈਗੇ। ਕਹਿੰਦੇ ਪੇਨ ਤਾਂ ਅਡੈਪਟਿਵ ਹੈਗਾ, ਬਟ ਇਫ ਵੀ ਡਿਡ ਨੋਟ ਹੈਵ ਆ ਫਿਜ਼ੀਕਲ ਪੇਨ ਇਟਸ ਆ ਬੈਡ ਥਿੰਗ ਵੁੱਡ ਬੀ ਹੈਪਨ, ਕਹਿੰਦੇ ਪੇਨ ਤਾਂ ਆਪਾਂ ਸਹਿ ਸਕਦੇ ਹਾਂ ਬਟ ਜਦੋਂ ਆਪਾਂ ਨੂੰ ਫਿਜ਼ੀਕਲ ਮੀਨਸ ਆਪਾਂ ਨੂੰ ਫਿਜ਼ੀਕਲ ਪੇਨ ਨਹੀਂ ਹੁੰਦਾ ਤਾਂ ਆਪਣੇ ਨਾਲ ਕੀ ਹੋਣ ਲੱਗ ਜੂਗਾ, ਹੈਪਨ ਹੁੰਦਾ ਹੋਣਾ, ਕੀ ਹੋਣ ਲੱਗ ਜੂਗਾ, ਬੈਡ ਥਿੰਗਸ, ਤਾਂ ਦੈਟ ਮੀਨ ਆਪਣੇ ਬੋਰਿੰਗ ਦੇ ਨੈਗੇਟਿਵ ਇਫੈਕਟਸ ਪੈਣਗੇ ਆਪਣੇ ਉੱਪਰ। ਸੋ ਆਂਸਰ ਕੀ ਆਊਗਾ, ਟੋਕਸਿਕ ਅ ਪੋਟੈਂਸ਼ੀਅਲ ਡੇਂਜਰ ਅਰਾਈਜ਼ ਫਰੋਮ ਆ ਬੋਰਡਮ, ਠੀਕ ਹੈ ਜੀ। ਸੋ ਆਂਸਰ ਕੀ ਆਜੂਗਾ, 5। ਨੈਕਸਟ ਆਜੂ ਈ, ਕਹਿੰਦੇ ਐਸਟਨ ਟੀਮ ਇਜ਼ ਨਾਓ ਟਰਾਇੰਗ ਟੂ ਐਕਸਪਲੋਰ ਵਾਈ ਦਾ ਅਟੈਂਸ਼ਨ ਸਿਸਟਮ ਫੇਲ, ਕਹਿੰਦੇ ਉਹ ਟੀਮ ਦੇਖ ਰਹੀ ਸੀ ਐਸਟਨ ਦੀ ਵੀ ਜਿਹੜਾ ਨਾ ਸਿਸਟਮ ਆ ਉਹ ਕਿਉਂ ਫੇਲ ਹੋ ਗਿਆ। ਇਟ ਇਜ਼ ਅ ਅਰਲੀਅਰ ਡੇ ਬਟ ਦੇ ਥਿੰਕ ਦੈਟ ਇਟ ਐਟ ਦਾ ਲੀਸਟ ਸਮ ਆਫ ਇਟਸ ਕਮ ਡਾਊਨ ਟੂ ਦਾ ਪਰਸਨੈਲਿਟੀ, ਕਹਿੰਦੇ ਕੁਝ ਤਾਂ ਇੱਦਾਂ ਵੀ ਉਹਨਾਂ ਦੀ ਪਰਸਨੈਲਿਟੀ ਕਰਕੇ ਹੁੰਦਾ। ਕਹਿੰਦੇ ਬੋਰਡਮ ਹੈਜ਼ ਬੀਨ ਅ ਲਿੰਕ ਟੂ ਦਾ ਵਰਾਇਟੀ ਆਫ ਦਾ ਥ੍ਰੈਟਸ, ਕਹਿੰਦੇ ਬੋਰਡਮ ਬਹੁਤ ਸਾਰੀਆਂ ਚੀਜ਼ਾਂ ਨਾਲ ਲਿੰਕਡ ਆ। ਕਹਿੰਦੇ ਹੂ ਮੋਟੀਵੇਟ ਬਾਏ ਦਾ ਪਲੈਜ਼ਰ ਸੀਮ ਟੂ ਆ ਸਫਰ ਪਰਟੀਕੁਲਰ ਬੈਡੀ, ਕਹਿੰਦੇ ਜਿਹਨਾਂ ਨੂੰ ਪਲੈਜ਼ਰ ਤੱਕ ਮਤਲਬ ਹੁੰਦਾ, ਖੁਸ਼ੀ ਤੱਕ ਮਤਲਬ ਹੁੰਦਾ, ਉਹ ਜ਼ਿਆਦਾ ਹੈ ਨਾ ਬੋਰਡਮ ਤੋਂ ਫੀਲ ਕਰਦੇ ਆ। ਕਹਿੰਦੇ ਅਦਰ ਪਰਸਨੈਲਿਟੀ ਟਰੈਟ ਇੱਕ ਦੇਖੋ ਹੁਣ ਕਿਹੜੇ ਪਰਸਨ ਨੇ, ਜਿਹਨਾਂ ਨੂੰ ਸਿਰਫ ਪਲੈਜ਼ਰ ਤੱਕ ਮਤਲਬ ਹੁੰਦਾ ਉਹ ਬੋਰਿੰਗ ਫੀਲ ਕਰਦੇ ਆ। ਜਿਵੇਂ ਹੁਣ ਪਰਸਨੈਲਿਟੀ ਨੂੰ ਡਿਸਕਸ ਕਰਦੇ ਆ, ਜਿਵੇਂ ਕਿਸੇ ਪਰਸਨ 'ਚ ਕਰਿਓਸਟੀ ਹੁੰਦੀ ਆ, ਮੀਨਜ਼ ਉਤਸੁਕਤਾ ਹੁੰਦੀ ਆ, ਕਹਿੰਦੇ ਉਹ ਤਾਂ ਨਾ ਐਸੋਸੀਏਟ ਮੀਨਜ਼ ਉਹ ਘੁਲ ਮਿਲ ਜਾਂਦੇ ਨੇ ਹਾਈਲੀ ਬੋਰਡਮ, ਵੀ ਜੋ ਵੀ ਬੋਰਡਮ ਹੁੰਦੀ ਉਹਨੂੰ ਟੋਲਰੇਟ ਕਰ ਲੈਂਦੇ ਆ। ਮੋਰ ਐਵੀਡੈਂਸ ਦੈਟ ਬੋਰਡਮ ਹੈਜ਼ ਅ ਡਿਟਰੀਮੈਂਟਲ ਇਫੈਕਟ ਕਮ ਫਰੋਮ ਦਾ ਸਟੱਡੀ ਆਫ ਦਾ ਪੀਪਲ ਹੂ ਆਰ ਮੋਰ ਔਰ ਆਰ ਲੈਸ ਪੋਨ ਟੂ ਆ ਬੋਰਡਮ, ਕਹਿੰਦੇ ਸਭ ਤੋਂ ਜ਼ਿਆਦਾ ਡਿਟਰੀਮੈਂਟਲ ਇਫੈਕਟ ਕਿਹਦੇ ਹੁੰਦੇ ਆ, ਵੀ ਜਿਹੜੇ ਲੋਕ ਮਤਲਬ ਜ਼ਿਆਦਾ ਉਹਨਾਂ ਟੋਲਰੇਟ ਨਹੀਂ ਕਰ ਸਕਦੇ ਹੈਗੇ, ਜਿਹਨਾਂ ਨੂੰ ਸਿਰਫ ਆਪਣੀ ਖੁਸ਼ੀ ਤੱਕ ਮਤਲਬ ਹੁੰਦਾ, ਕਹਿੰਦੇ ਉਹਨਾਂ 'ਤੇ ਜ਼ਿਆਦਾ ਇਫੈਕਟ ਪੈਂਦੇ ਨੇ। ਕਹਿੰਦੇ ਬੋਰ ਈਜ਼ੀਲੀ, ਕਹਿੰਦੇ ਉਹ ਜ਼ਿਆਦਾ ਬੋਰ ਈਜ਼ੀਲੀ ਹੋ ਜਾਂਦੇ ਨੇ ਜਿਹਨਾਂ ਦਾ ਪ੍ਰੋਸਪੈਕਟ ਕੀ ਹੁੰਦਾ, ਐਜੂਕੇਸ਼ਨ ਸਿਰਫ ਪੜ੍ਹਨਾ, ਜਾਂ ਉਹਨਾਂ ਦਾ ਕਰੀਅਰ ਵੀ ਮੀਨਸ ਉਹੀ ਪਰਸਨ ਹੁੰਦਾ ਜਿਹਨਾਂ ਦਾ ਕਰੀਅਰ ਹੁੰਦਾ, ਜਾਂ ਕੋਈ ਮਤਲਬ ਉਹਨਾਂ ਨੇ ਸਿਰਫ ਐਜੂਕੇਸ਼ਨ ਗੇਨ ਕਰਨੀ ਹੈ, ਕੋਈ ਨਥਿੰਗ ਕੁਝ ਨਿਊ ਨਹੀਂ ਕਰਨਾ ਹੈਗਾ। ਸੋ ਆਂਸਰ ਕੀ ਆਊਗਾ ਆਪਣਾ, ਹੁਣ ਦੇਖੋ ਇਹਦੇ ਵਿੱਚ ਆਪਾਂ ਨੂੰ ਦੋ ਆਂਸਰਸ ਦੇ ਵਿੱਚ ਡਾਊਟ ਆ। ਹੁਣ ਪੀਪਲ ਦੀ ਗੱਲ ਕੀਤੀ ਹੋਈ, ਹੁਣ ਏਜ ਗਰੁੱਪ ਮੋਸਟ ਅਫੈਕਟਡ ਹੋਏ, ਬਟ ਇੱਥੇ ਕੋਈ ਏਜ ਤਾਂ ਮੈਨਸ਼ਨ ਕੀਤੀ ਨਹੀਂ ਹੋਈ, ਇੱਥੇ ਸਿਰਫ ਆਈਡੈਂਟੀਫਾਈ ਕੀਤੇ ਹੋਏ ਨੇ ਉਹ ਪੀਪਲ ਜਿਹਨਾਂ ਨੂੰ ਸਿਰਫ ਐਜੂਕੇਸ਼ਨ ਤੱਕ ਮਤਲਬ ਆ ਐਂਡ ਪਲੈਜ਼ਰ ਤੱਕ ਜਾਂ ਕਰੀਅਰ ਤੱਕ। ਸੋ ਆਂਸਰ ਕੀ ਆਊਗਾ ਆਪਣਾ, 8, ਠੀਕ ਹੈ ਜੀ। ਹੁਣ ਲਾਸਟ ਕਹਿੰਦੇ ਸਾਈਕੋਲੋਜਿਸਟ ਕਿਹੜਾ ਫ੍ਰਾਂਸਿਸਕੋ ਇਹ ਦੱਸ ਰਹੀ ਆ, ਕਹਿੰਦੇ ਅਵਰ ਓਵਰ ਕਨੈਕਟਡ ਲਾਈਫ ਸਟਾਈਲ ਮਾਈਟ ਈਵਨ ਬੀ ਆ ਨਿਊ ਸੋਰਸ ਆਫ ਆ ਬੋਰਡਮ। ਉਹ ਕਹਿੰਦੇ ਵੀ ਜਿਹੜੀ ਹੈ ਨਾ ਸਾਈਕੋਲੋਜਿਸਟ ਆ ਉਹ ਕਹਿ ਰਹੀ ਆ ਵੀ ਅਸੀਂ ਓਵਰ ਕਨੈਕਟ ਮੀਨਜ਼ ਆਪਣੇ ਜੋ ਲਾਈਫ ਸਟਾਈਲ ਆ ਉਹਦੇ ਨਾਲ ਬਹੁਤ ਜ਼ਿਆਦਾ ਕਨੈਕਟ ਆ, ਵੀ ਇਹ ਇੱਕ ਨਵਾਂ ਸੋਰਸ ਆ ਬੋਰਡਮ ਦਾ, ਠੀਕ ਹੈ ਜੀ। ਕਹਿੰਦੇ ਇਨ ਦਾ ਮਾਡਰਨ ਸੋਸਾਇਟੀ ਦੇਅਰ ਇਜ਼ ਆ ਲੋਟ ਆਫ ਆ ਓਵਰ ਸਟਿਮੂਲੇਸ਼ਨ ਬਟ ਸਟਿਲ ਆ ਲੋਟ ਆਫ ਆ ਪ੍ਰੋਬਲਮ ਫਾਈਂਡਿੰਗ ਆ ਮੀਨਿੰਗ, ਕਹਿੰਦੇ ਫਿਰ ਵੀ ਲੋਕ ਹੈ ਨਾ ਮਤਲਬ ਬਹੁਤ ਸਾਰੀਆਂ ਮਤਲਬ ਗਰੋਥ ਹੋਈ ਜਾਂਦੀ ਹੈ, ਬਟ ਹੈ ਨਾ ਪ੍ਰੋਬਲਮ ਦਾ ਸਲਿਊਸ਼ਨ ਫਾਇੰਡ ਆਊਟ ਕਰਨ 'ਚ ਬਹੁਤ ਸਾਰੀਆਂ ਪ੍ਰੋਬਲਮਸ ਕ੍ਰੀਏਟ ਫਿਰ ਵੀ ਫੇਸ ਕਰ ਰਹੇ ਹਾਂ। ਸੋ ਇਨਸਟੈਡ ਆਫ ਦਾ ਯੂਜ ਆਫ ਆ ਬੋਰਡਮ ਟੂ ਸੋ ਇਨਸਟੈਡ ਆਫ ਸੀਕਿੰਗ ਯੈਟ ਮੋਰ ਮੈਂਟਲ ਸਟਿਮੂਲੇਸ਼ਨ, ਵੀ ਤੁਸੀਂ ਆਪਣੇ ਮੈਂਟਲ ਦੀ ਗਰੋਥ ਕਰਨੀ ਆ ਤਾਂ ਤੁਹਾਨੂੰ ਕੀ ਕਰਨਾ, ਵੀ ਸ਼ੁੱਡ ਲੀਵ ਅਵਰ ਫੋਨ, ਤਾਂ ਉਹਨੇ ਇੱਕ ਇਲਾਜ ਦਿੱਤਾ, ਸ਼ੁੱਡ ਹੁੰਦਾ ਚਾਹੀਦਾ ਤਾਂ ਸਾਨੂੰ ਆਪਣਾ ਲੀਵ ਛੱਡਣਾ ਚਾਹੀਦਾ, ਕੀ ਛੱਡਣਾ ਚਾਹੀਦਾ, ਆਪਣਾ ਫੋਨ ਅਲੋਨ, ਵੀ ਫੋਨ ਛੱਡ ਦਿਉ। ਨੈਕਸਟ ਹੈਗਾ ਯੂਜ਼ ਆ ਬੋਰਡਮ ਟੂ ਮੋਟੀਵੇਟ ਅਸ, ਬੋਰਡਮ ਨੂੰ ਇੱਦਾਂ ਯੂਜ਼ ਕਰੋ ਵੀ ਤੁਹਾਨੂੰ ਮੋਟੀਵੇਟ ਕਰਦੀ ਆ, ਅਤੇ ਤੁਸੀਂ ਇੰਗੇਜ ਮੀਨਸ ਅਟੈਚ ਕਰਦੇ ਹੋ ਆਪਣੇ ਵਰਡ ਦੇ ਨਾਲ, ਠੀਕ ਹੈ ਜੀ। ਤਾਂ ਮੀਨਸ ਇੱਕ ਐਕਸਪਲਾਨੇਸ਼ਨ ਦੱਸੀ ਆ ਵੀ ਨਿਊ ਸੋਰਸ ਆਫ ਆ ਬੋਰਡਮ ਕੀ ਆ, ਓਵਰ ਕਨੈਕਟ। ਨੈਕਸਟ ਕੀ ਦੱਸਿਆ ਉਹਨੇ ਆਪਣੀ ਮੈਂਟਲ ਦੀ ਆਪਣੀ ਗਰੋਥ ਵਾਸਤੇ, ਤਾਂ ਕੀ ਆਪਾਂ ਨੂੰ ਫੋਨ ਨੂੰ ਆਪਾਂ ਨੂੰ ਲੀਵ ਕਰ ਦੇਣਾ ਚਾਹੀਦਾ ਅਤੇ ਆਪਾਂ ਨੂੰ ਮੋਟੀਵੇਸ਼ਨ ਹੋਣਾ ਚਾਹੀਦਾ ਬੋਰਡਮ ਤੋਂ, ਨੈਕਸਟ ਕਨੈਕਟ ਰਹਿਣਾ ਚਾਹੀਦਾ ਵਰਡ ਦੇ ਨਾਲ। ਸੋ ਆਂਸਰ ਕੀ ਆਊਗਾ,
ਨਿਊ ਐਕਸਪਲੇਨੇਸ਼ਨ ਦੱਸੀ ਹੋਈ ਸੀ ਵੀ ਓਵਰ ਕਨੈਕਟ ਆ, ਨਵਾਂ ਇਲਾਜ ਦੱਸੇ ਹੋਏ ਨੇ ਵੀ ਫੋਨ ਵਗੈਰਾ ਨੂੰ ਲੀਵ ਆਊਟ ਕਰ ਦਿਓ, ਠੀਕ ਹੈ ਜੀ। ਸੋ ਆਂਸਰ ਕੀ ਆਊਗਾ? ਥਰਡ। ਆਈ ਹੋਪ ਸੋ ਤੁਹਾਨੂੰ ਸਮਝ ਆਏ ਹੋਵੇ ਅਤੇ ਤੁਹਾਨੂੰ ਪਤਾ ਲੱਗਿਆ ਵੀ ਹਾਊ ਟੂ ਫਾਈਂਡ ਆ ਲਿਸਟ ਆਫ ਹੈਡਿੰਗਸ। ਥੈਂਕ ਯੂ।